ਰਨੋਲਟ ਡਸਟਰ ਦਾ ਇੰਜਨ ਥੱਲੋਂ ਦੀ ਕੱਢਿਆ ਜਾਂਦਾ ਦੋਸਤੋ। ਆ ਪਿਆ ਇੰਜਨ, ਆ ਖੜੀ ਡਸਟਰ। ਵੀਡੀਓ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ। ਇਹਦੇ 'ਚ ਆਵਾਜ਼ ਇੰਜਨ ਦੀ ਸਾਊਂਡ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀ, ਟਕ ਟਕ ਦਾ ਸਾਊਂਡ ਆ ਰਿਹਾ ਸੀ, ਜਿਹਦੇ ਲਈ ਅਸੀਂ ਇਹਨੂੰ ਖੋਲ੍ਹਿਆ, ਵਾਇਰਿੰਗ ਸਮੇਤ ਸਾਰਾ ਇੰਜਨ ਹੀ ਬਾਹਰ ਕੱਢ ਲਿਆ। ਹੁਣ ਅੱਗੇ ਦੀ ਵੀਡੀਓ ਤੁਹਾਨੂੰ ਖੋਲ੍ਹਣ ਸਮੇਂ ਦਿਖਾਉਂਦੇ ਹਾਂ ਸਰ। ਓਕੇ ਬਾਏ।